Hi guys, welcome to our YouTube channel. Please subscribe our channel. Before watching this video, let's do the quick unboxing of Samsung S20 Ultra phone. Oh, ਕਿਹੜੀਆਂ ਗੱਲਾਂ ਤੋਂ ਤੈਨੂੰ ਮਾਣ ਗੋਰੀਏ, ਜੱਟ ਨਹੀਂ ਐਵੇਂ ਦਾ ਪਛਾਣ ਗੋਰੀਏ। ਕਿਹੜੀਆਂ ਗੱਲਾਂ ਤੋਂ ਤੈਨੂੰ ਮਾਣ ਗੋਰੀਏ, ਜੱਟ ਨਹੀਂ ਐਵੇਂ ਦਾ ਪਛਾਣ ਗੋਰੀਏ। ਯਾਰ ਹੋਵੇ ਜਾਨ ਵੀ ਉਹ ਵਾਰ ਦੇਈਦੀ, ਨਹੀਂ ਤੇ ਉਹ ਜੁੱਤੀ ਅਸੀਂ ਝਾੜ ਦੇਈਦੀ। ਕਿਹੜੀਆਂ ਗੱਲਾਂ ਤੋਂ ਤੈਨੂੰ ਮਾਣ ਗੋਰੀਏ। ਉਹ ਕਿਹੜੀਆਂ ਗੱਲਾਂ ਤੋਂ ਤੈਨੂੰ ਮਾਣ ਗੋਰੀਏ, ਜੱਟ ਨਹੀਂ ਐਵੇਂ ਦਾ ਪਛਾਣ ਗੋਰੀਏ।